सत श्री अकाल, तुसीं देख रहे हो अजीत वैब टीवी ते मैं हां तुहाडे नाल मनजोत सिंह। अज दे विशेष बुलेटिन दे विच तुहाडा निघा स्वागत करदा हां। खबरां दी शुरुआत तों पहलां झात मारदे अज दीआं खास खास खबरां ते। औरत ने बच्चे समेत सरहिंद नहर च मारी छाल, बचाउण गए शख्स सने औरत दी मौत। वित्त विभाग वल्लों 86 लाख रुपए तों वध दे शक्की लैण देण दी चार मुअत्तल। नशियां दे मुद्दे ते सुप्रीम कोर्ट ने मंगिया पंजाब सरकार तों जवाब। जलंधर के पिंड मनसूरपुर के गुरद्वारा साहिब च वापरी बेअदबी की घटना। गुजरात च दूजे गेट च 93 सीटां ते पईआं वोटां, हुण सब दी नतीजियां ते नज़र। हुणे खबरां विस्तार च। औरत ने दुखी होकर अपने बच्चे सने अज सरहिंद नहर विच छाल मार दित्ती। इह घटना दौरान औरत अते बच्चे नूं बचाउण गए शख्स की भी रुढ़ जाण कारण मौत हो गई। दरअसल पिंड भुल्लर नेड़ियों लंघदी राजस्थान अते सरहिंद फीडर च एक औरत ने अपने बच्चे समेत छाल मार दित्ती। राहगीरां ने बच्चे नूं जिउंदा नहर चों बाहर कढ लिया, जदकि औरत नूं कढ़न समय एक व्यक्ति भी नहर च ही डुब गया। औरत ने नहर च छाल मारन दे कारणां दा अजे तक कोई पता नहीं लग सकिया। पुलिस वल्लों जांच पड़ताल कीती जा रही है। होया हैगा और की हुण तक किसदा सामने ट्रेनिंग जी, सानू इनफॉर्मेशन आई 112 साडी हेल्पलाइन ते, इत्थे भुल्लर नहर ते किसी लेडी ने छाल मारी है। असीं इमीडिएटली इत्थे पहुंच गए सी। इत्थे आ के पता लगा भी एक लेडी सी, उहदा नाम परमिंदर कौर वासी गोनियाणा चौंक मुक्सर दी सी। उहने किसी वजह कारण नहर छाल मारी सी समेत आपदे बच्चे ते। एक राहगीर सी इत्थे काका सिंह वासी भुल्लर दा, उहने उहनूं बचाउण दे लई मगरे उहदे छाल मारती सी, बट अनफॉर्चुनेटली उह दोनों नहीं बच सके। उहदे बच्चे नूं एक होर बंदे ने बचा लिया, बच्चा बिल्कुल ठीक ठाक है। कारणा दा पता लग्या हुण तक सर? नहीं, कारण बिल्कुल कन्फर्म नहीं पता लग्या, बट मैनूं कोई फोन आया सी, लेडी दा फोन सानूं मिल गया सी मौके ते। उह दस रहे सी वी मियाँ बीवी दा कोई माड़ी मोटी मिसअंडरसटैंडिंग सीगी, पर कोई ज़्यादा सानूं कारण नहीं पता लग सकदा। ओके। नशे की समस्या तो नाराज सुप्रीम कोर्ट ने पंजाब सरकार नूं फटकार लगाई है। सुप्रीम कोर्ट ने कहा है कि पंजाब विच नशे की समस्या वधदी ही जा रही है, इसलिए नकली शराब अते नशे बंद होने चाहिए हैं। जे अजिहा ना होया तां नौजवान इस तरह मरदे रहणगे। नशियां दे कारण गरीब लोग मर रहे हैं। पंजाब विच हर गली विच नजायज शराब की भट्टी है। जे सरहदी खेतर सुरक्षित नहीं है तो यह किवें चलेगा? सुप्रीम कोर्ट ने पंजाब सरकार नूं नकली शराब की विक्री रोकण लई चुके जा रहे कदमों बारे विस्थार सहित हफलनामा दाखिल करने लई कहा है। सुप्रीम कोर्ट ने कहा है कि जे इस नूं लैके कार्रवाई ना की गई तो इस लई स्थानक पुलिस जवाबदेह होवेगी। सुप्रीम कोर्ट के इस मामले की सुनवाई हुण अगले हफ्ते सोमवार नूं होएगी। जलंधर के पिंड मनसूरपुर विखे गुरद्वारा साहिब विच बेअदबी की घटना हो जाण दा मामला सामने आया है। बेअदबी करन वाला एक व्यक्ति संगत वल्लों काबू कर लिया गया है, दूजा व्यक्ति भजन विच कामयाब हो गया है। समूह सिख जथेबंदियां ने मौके ते पहुंच के इंसाफ की मंग की है। उत्थे ही पुलिस प्रशासन मामले की जांच कर रही है। देखो, सानू सवेरे इनफॉर्मेशन मिली सी कि गुरुद्वारे साहब अपने जो दो बंदे अंदर वड़े ने, जिन्हों की मतलब बेअदबी जिन्होंने की हैगी, और इमीडिएटली तो पता लगा इस चो ग्राया जिहड़ा हैगा मौके पर आके उन्होंने नाल जिहड़े ग्रंथी साहब सीगे इत्थे पिंड वाले होल से नाल एक बंदा काबू कर लिया से, एक बंदा फरार हो गया सीगा। तो दूजा बंदा जिहड़ा हैगा वह भी थोड़ी देर बाद SHO साहब ने अपनी फोर्स ला के उन्हें काबू कर लिया सीगा। सर, बेअदबी की मंशा आई थी कि चोरी की मंशा? देखो, मंशा तो हुण जो अंदर वड़ के यह काम किया तो बेअदबी तो हो ही गई ना जी, बेअदबी तो हो ही गई हैगी। चोरी वाली गल भी देखी, उन्हें असं इनवैसटीगेट करा उन्होंने पहली मंशा देखिए, शराब पीती हुई है बंदे ने आके जिथे गुरु घर गुरु रखते हैं ग्रंथ साहब आप उत्थे आके बह गए ने, उत्थे आके तो बेअदबी तो हो ही गई। सर, एक बंदा गुरुद्वारा कमेटी को पुलिस की हिरासत? हाँ जी, नहीं साढ़े है, साढ़े रास्ते गलबात चल रही है, तसली करवा रहे हैं उन्होंने लोगों की। असं उन्होंने मंग यही कि सख्त सख्त कार्रवाई की जाए। वो हम अपनी मीटिंग कर रहे हैं, मीटिंग करके साथ को जो दस फिर उस हिसाब अगली कार्रवाई। गुजरात विधानसभा चोणां दे दूजे पड़ाव दौरान 93 सीटां दे सूबे दे 14 केंद्री ते उत्तरी जिलों च अज वोटां पै गईआं हन, जिस तों बाद सारियां दी नज़र हुण 8 दसंबर नूं आउण वाले नतीजिआं ते है। 2017 दीआं विधानसभा चोणां इन्हां 93 सीटां चों भाजपा ने 51, कांग्रेस ने 39 अते 3 सीटां आजाद उम्मीदवारां ने जित्तीआं सन। दूजे पड़ाव दौरान 61 पार्टियां दे उम्मीदवारां ते 285 आजाद समेत कुल 833 उम्मीदवार चोण लड़ रहे हन। प्रमुख पार्टियां चों
ਭਾਜਪਾ ਤੇ ਆਪ 93 ਸੀਟਾਂ, ਕਾਂਗਰਸ ਨੇ 90 ਅਤੇ NCP 2, ਬਸਪਾ 44 ਅਤੇ BTP 12 ਸੀਟਾਂ ਤੇ ਚੋਣ ਲੜ ਰਹੀਆਂ ਹਨ। ਪ੍ਰਧਾਨ ਮੰਤਰੀ ਖਾਸ ਤੌਰ ਤੇ ਆਪਣੀ ਵੋਟ ਪਾਉਣ ਗੁਜਰਾਤ ਪਹੁੰਚੇ। ਇਸ ਦੇ ਨਾਲ ਹੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਆਪਣੀ ਵੋਟ ਦਾ ਇਸਤੇਮਾਲ ਕੀਤਾ। देश के नागरिकों का हृदय से अभिनंदन करता हूं, धन्यवाद करता हूं। मैं इलेक्शन कमीशन को भी हृदय से बहुत बहुत बधाई देता हूं कि उन्होंने बहुत ही शानदार तरीके से पूरे विश्व में भारत के लोकतंत्र की प्रतिष्ठा को बढ़े इस प्रकार से। तीन दिन पहला फतेहगढ़ साहिब विखे सेबा का भरिया ट्रक पलटन मगरों सेब चोरी करने की घटना ने जिथे समुचे पंजाबियों को बदनाम किया सी, उथे ही पुलिस ने सेब चोरी करने वाले लोगों खिलाफ मुकदमा दर्ज किया सी। हुण पुलिस ने 10 व्यक्तियों की शनाखत करके इन्हों गिरफ्तार कर लिया है। उथे ही पंजाबियों की शान बरकरार रखण अते इंसानियत का सबूत देंदे हुए समाज सेवकों ने चंगा उपराला किया। फतेहगढ़ साहिब की SSP डॉक्टर रवजोत कौर गरेवाल ने दसिया है कि पुलिस ने 10 व्यक्तियों को काबू कर लिया है। उत्थे ही SSP ने दसिया है कि सेबा के मालिक का 9,12,000 रुपए का नुकसान होया सी। ए रकम का चैक मालिक को दिता गया है। सेबा के मालिक की मदद करने वाले समाज सेवकों ने कहा है कि जदों उन्होंने सेब चोरी करने की वीडियो देखी तो मन में धक्का लग्या, पंजाबी अते पंजाबी अते बदनाम होए, इस करके उन्होंने मदद का मन बनाया। ਅਸ ਤਾਂ ਪੰਜਾਬ ਅਤੇ ਪੰਜਾਬੀਅਤ ਲਈ ਇੱਕ ਅੱਛਾ ਮੈਸੇਜ ਦੇਣਾ ਚਾਹੁੰਦੇ ਸੀ ਲੋਕਾਂ ਨੂੰ ਕਿ ਜੋ ਵੀ ਇਹ ਟਰੱਕ ਜਿਨ੍ਹਾਂ ਨੇ ਵੀ ਸੇਬ ਦੀਆਂ ਪੇਟੀਆਂ ਲੈ ਕੇ ਗਏ ਚੱਕ ਕੇ, ਤਾਂ ਜੋ ਉਹ ਵੀ ਆਪਣੇ ਹੀ ਲੋਕ ਨੇ, ਪਰ ਇੱਦਾਂ ਦਾ ਅੱਗੇ ਤੋਂ ਕਿਸੇ ਰਾਹਗੀਰ ਨਾਲ ਵੀ ਜਾਂ ਕਿਸੇ ਦਾ ਐਕਸੀਡੈਂਟ ਹੁੰਦਾ ਤਾਂ ਆਪਾਂ ਸਾਰੇ ਰਲ ਮਿਲ ਕੇ ਉਹਦੀ ਮਦਦ ਕਰੀਏ, ਨਾ ਕਿ ਉਹਦਾ ਸਮਾਨ ਲੁੱਟ ਕੇ ਲੈ ਕੇ ਜਾਈਏ। ਜਹਿਨ 'ਚ ਪਹਿਲਾ ਸਵਾਲ ਕੀ ਆਇਆ, ਪੰਜਾਬੀਆਂ ਲਈ ਕਿਵੇਂ ਦੇਖ ਰਹੇ? ਸਾਨੂੰ ਇਹ ਲੱਗਿਆ ਨਹੀਂ ਸੀ ਵੀ ਸਾਡੇ ਕੰਮ ਇਹ ਆਪਣੇ ਪੰਜਾਬੀਆਂ ਨੇ ਕੀਤਾ। ਬੜਾ ਸਾਨੂੰ ਤਾਂ ਬੜਾ ਮੰਦਭਾਗਾ ਅਤੇ ਇੱਕ ਮਨ ਨੂੰ ਜਿਵੇਂ ਠੇਸ ਪਹੁੰਚਦੀ ਉਹ ਲੱਗੀ ਜਦੋਂ ਉਹਨਾਂ ਨੇ ਕਿਹਾ ਵੀ ਪੰਜਾਬ ਸ਼ਾਇਦ ਪਤਾ ਨਹੀਂ ਵਿਹਾਰ ਬਣ ਗਿਆ। ਜਿਹੜੀ ਮਦਦ ਕਰ ਰਹੇ ਤੁਸੀਂ ਆਪਣੇ? ਹਾਂਜੀ, ਫਿਲਹਾਲ ਅਸੀਂ ਦੋਨੇ ਅਸੀਂ ਭਰਾ ਅਸੀਂ ਆਪਣੇ ਵੱਲੋਂ ਹੀ ਕਰ ਰਹੇ ਹਾਂ। ਅੱਗੇ ਤੋਂ ਜੋ ਵੀ ਕੋਈ ਹੋਰ ਸਮਾਜ ਸੇਵੀ ਸਾਡੇ ਨਾਲ ਰਲਣਗੇ ਤਾਂ ਅੱਗੇ ਹੋਰ ਵੀ ਅੱਛੇ ਕੰਮ ਕਰਾਂਗੇ। 9,12,000 ਰੁਪਏ ਦਾ ਬਾਈ ਜੀ ਆਪਾਂ ਨੇ ਜੋ ਚੈੱਕ ਦਿੱਤਾ ਟਰਾਂਸਪੋਰਟਰ ਨੂੰ, ਜਿਹਦਾ ਜੋ ਵੀ ਇਹਦਾ ਸੇਬਾਂ ਦਾ ਨੁਕਸਾਨ ਹੋਇਆ ਸੀ ਉਹਨਾਂ 'ਤੇ ਉਹਨਾਂ ਨੇ ਸਾਨੂੰ ਬਿੱਲ ਪੇਸ਼ ਕੀਤੇ ਨੇ ਅਤੇ ਉਹ ਟੋਟਲ ਅਮਾਊਂਟ ਉਹਨਾਂ ਦੀ 9,12,000 ਬਣੀ ਹੈ ਅਤੇ ਉਹਨਾਂ ਨੂੰ ਅਸੀਂ ਚੈੱਕ ਉਹਨਾਂ ਨੂੰ ਦੇ ਦਿੱਤੇ। ਕਿੱਥੇ ਦੇ ਰਹਿਣ ਵਾਲੇ ਤੁਸੀਂ? ਅਸੀਂ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਅਤੇ ਬਾਈ ਜੀ ਰਾਜਵਿੰਦਰ ਜੀ, ਮੈਂ ਮੋਹਾਲੀ ਤੋਂ, ਬਾਈ ਜੀ ਪਟਿਆਲੇ ਤੋਂ। ਹਾਂਜੀ, ਕਿਆ ਨਾਮ ਹੈ ਆਪਣਾ? ਸਰ ਮੇਰਾ ਨਾਮ ਸ਼ਾਹਿਦ। ਕਹਾਂ ਸੇ ਰਹਿਨੇ ਵਾਲੇ ਹੋ, ਪ੍ਰੋਪਰ ਐਡਰੈਸ ਕਿਆ ਹੈ? ਮੈਂ ਡਿਸਟ੍ਰਿਕਟ ਬਾਰਾਮੂਲਾ ਔਰ ਹਮਾਰਾ ਯਾ ਆਤਾ ਹੈ ਸੋਪੋਰ ਆਤਾ ਹੈ ਹਮਾਰਾ। ਆਪਕੀ ਗਾੜੀ ਕਾ ਜਬ ਨੁਕਸਾਨ ਹੁਆ ਤਾ ਕੈਸੇ ਫੀਲ ਕਰ ਰਹੇ ਥੇ? ਸਰ ਬਹੁਤ ਬੁਰਾ ਫੀਲ ਹੁਆ ਉਸ ਟਾਈਮ, ਮਤਲਬ ਜਬ ਵੀਡੀਓ ਦੇਖ ਕੇ ਫਿਰ ਬਹੁਤ ਬੁਰਾ ਫੀਲ ਹੁਆ ਕਿ ਕਿਉਂਕਿ ਮਤਲਬ ਮੈਨੇ ਸਟੱਡੀ ਵੀ ਯਹੀਂ ਪੇ ਕੀ ਹੈ ਪੰਜਾਬ ਮੇਂ, ਤੋ ਪੰਜਾਬ ਕਾ ਵੋ ਰੂਪ ਦੇਖ ਕੇ ਫਿਰ ਮਤਲਬ ਦਿਲ ਦੁਖੀ ਹੁਆ, ਮਤਲਬ ਐਸਾ ਵੀ ਪੰਜਾਬ ਮੇਂ ਮਤਲਬ ਯੇ ਕਭੀ ਹੋ ਹੀ ਨਹੀਂ ਸਕਤਾ। ਪੰਜਾਬੀ ਤਾਂ ਹਮੇਸ਼ਾ ਮਦਦ ਲਈ ਆਉਂਦੇ ਆ। ਪੰਜਾਬੀ ਹਮੇਸ਼ਾ ਮਦਦ ਕੇ ਲਈ ਆਤੇ, ਤੋ ਪੰਜਾਬੀ ਅਭੀ ਮੇਰੀ ਗਾੜੀ ਲੂਟ ਰਹੇ ਫਿਰ ਮਤਲਬ ਦਿਲ ਦੁਖੀ ਹੁਆ। ਅਬ ਜਬ ਆਪਕਾ ਨੁਕਸਾਨ ਕੀ ਭਰਪਾਈ ਹੋਈ ਹੈ, ਵੋ ਕਿਆ ਕਹਿਣਾ ਚਾਹੋਗੇ? ਬਸ ਥੈਂਕ ਯੂ ਕਹਿਣਾ ਚਾਹਤੇ ਹੈ ਬਲਵਿੰਦਰ ਯੇ ਗੁਰਪ੍ਰੀਤ ਜੀ ਕਾ, ਔਰ ਮਤਲਬ ਇਹਨੇ ਯੇ ਮੈਡਮ ਕਾ ਕੱਲ ਹਮੇ ਕਾਲ ਆਇਆ ਤੋ ਬੋਲੇ ਕਿ ਆਪ ਯਹਾਂ ਪੇ ਆ ਜਾਓ, ਆਪਕਾ ਜੋ ਨੁਕਸਾਨ ਹੈ ਵੋ ਉਸਕਾ ਭਰਪਾਈ ਕਰਨਗੇ। ਕੈਸੇ ਲਗਤੇ ਹੈ ਪੰਜਾਬੀ ਆਪ? ਠੀਕ ਹੈ। ਨਹੀਂ, ਪੰਜਾਬੀ ਪੰਜਾਬੀ ਅਗਰ ਵੈਸੇ ਲੋਕ ਵੀ ਹੈ ਤੋ ਐਸੇ ਲੋਕ ਵੀ ਹੈ ਯਹਾਂ ਪੇ। ਵੈਸੇ ਕੈਸੇ? ਮਤਲਬ ਜੋ ਜਿਨ੍ਹਾਂ ਨੇ ਹਮਾਰੀ ਮਾਲ ਲੁਟਾ ਥਾ ਸਰ। ਹਮੇਸ਼ਾ ਪੰਜਾਬ ਕੇ? ਪੰਜਾਬ ਹਮੇਸ਼ਾ ਮਤਲਬ ਮਦਦ ਕੇ ਲਈ ਆਤਾ ਹੈ, ਮਤਲਬ ਯੇ ਮੁਝੇ ਪਤਾ ਹੈ ਕਿਉਂਕਿ 4-5 ਸਾਲ ਮੈਂ ਯਹਾਂ ਪੰਜਾਬ ਮੇਂ ਰਹਾ ਹੂੰ, ਕਿਉਂਕਿ ਮਤਲਬ ਕਭੀ ਵੀ ਕੋਈ ਵੀ ਪ੍ਰੋਬਲਮ ਆਤੀ ਥੀ ਤੋ ਹਮੇਸ਼ਾ ਪੰਜਾਬੀ ਆਗੇ ਆਤੇ ਥੇ ਮਦਦ ਕੇ ਲੀਏ। ਅਬ ਕਿਆ ਕਹਿਣਾ ਚਾਹਤੇ ਹੋ? अब यही कहना चाहते हैं कि कभी भी ऐसा वाका हो तो ऐसा नहीं करना चाहिए। मौके पे पुलिस ने आपकी मदद की थी? जी, जी, काल की थी आपने पुलिस को? जी जी जी। कितने टाइम बाद पुलिस आ गई थी? वो ड्राइवर को पता होगा सर, क्योंकि मैं कश्मीर में था तो गाड़ी का एक्सीडेंट यहाँ पे। यहाँ कहाँ पड़े हैं आप बता रहे हैं? ये कॉन्टिनेंटल कॉलेज। GT रोड मतलब जड़ी सड़क ते जांदे जांदे ट्रक पलट गया सर्विस रोड ते, ਤਾਂ ਇਹ ਟਰੱਕ ਚੱਲਿਆ ਸੀਗਾ ਸ਼੍ਰੀਨਗਰ ਤੋਂ। ਇਹਦੇ ਬਾਰੇ ਪੁਲਿਸ ਨੇ, ਫਤਿਹਗੜ੍ਹ ਸਾਹਿਬ ਪੁਲਿਸ ਨੇ ਇਮੀਡੀਏਟਲੀ ਪਹਿਲਾਂ ਤਾਂ ਅਸੀਂ FIR ਦਰਜ ਕੀਤੀ ਸੀਗੀ। ਉਸ ਤੋਂ ਬਾਅਦ ਇਹ ਕਾਫੀ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਤੇ ਲੋਕਾਂ ਵਿੱਚ ਕਾਫੀ ਇਸ ਗੱਲ ਦਾ ਰੋਸ ਸੀਗਾ। ਉਹਨੂੰ ਦੇਖਦੇ ਹੋਏ ਜੀ ਸਾਡੇ ਕੋਲ ਜਿਹੜਾ ਸੀਗਾ
ਰਾਜਵਿੰਦਰ ਜੀ ਤੇ ਇਹਨਾਂ ਨੇ ਗੁਰਪ੍ਰੀਤ ਜੀ ਨੇ ਸਾਨੂੰ ਅਪਰੋਚ ਕੀਤਾ ਸੀਗਾ ਕਿ ਅਸੀਂ ਇਹਨਾਂ ਦੀ ਬੇਸਿਕਲੀ ਮਦਦ ਕਰਨਾ ਚਾਹੁੰਦੇ ਹਾਂ। ਤਾਂ ਅੱਜ ਜਿੱਦਾਂ ਕਿ ਇਹ ਸਾਰੇ ਸਾਹਮਣੇ ਸਾਜੇ ਦੇ ਸਾਡੇ ਕੋਲ ਆਏ ਨੇ ਜਿਹੜੇ ਓਨਰ ਨੇ ਟਰੱਕ ਦੇ, ਗੁਰਪ੍ਰੀਤ ਜੀ ਤੇ ਰਾਜਵਿੰਦਰ ਜੀ ਆਏ ਨੇ। ਇਹਨਾਂ ਦਾ ਜਿਹੜਾ ਕੁੱਲ ਨੁਕਸਾਨ ਹੋਇਆ ਸੀਗਾ 9,12,000 ਦਾ, ਉਹ ਅਮਾਊਂਟ ਹੈ ਜਿਹੜੀ ਇਹਨਾਂ ਨੇ ਚੈੱਕ ਰਾਹੀਂ ਇਹਨਾਂ ਨੂੰ ਪੇ ਕੀਤੀ ਹੈ। ਅਤੇ ਦੂਜੀ ਗੱਲ ਮੈਂ ਦੱਸਣਾ ਚਾਹੂੰਗੀ ਜੀ, ਅਸੀਂ ਇਸ ਜਿਹੜੇ ਇੰਸੀਡੈਂਟ ਦੇ 10 ਬੰਦੇ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈ। ਮੇਨ ਗੱਲ ਅਸੀਂ ਤੁਹਾਡੇ ਚੈਨਲ ਦੇ ਥਰੂ ਇਹ ਜ਼ਰੂਰ ਦੱਸਣਾ ਚਾਹਾਂਗੇ ਜੀ ਕਿ ਲੋਕਾਂ ਨੂੰ ਇਸ ਗੱਲ ਦਾ ਮੈਸੇਜ ਵੀ ਹੋਵੇ ਕਿ ਇਸ ਗੱਲ ਨੂੰ ਲੈ ਕੇ ਅਸੀਂ ਬਹੁਤ ਸੀਰੀਅਸ ਅਤੇ ਸਟ੍ਰਿਕਟ ਹੈ। ਜੇ ਕੋਈ ਬੰਦਾ ਕੋਈ ਗੱਡੀ 'ਚ ਜਾਂਦਾ ਕਿ ਕੋਈ ਕਿਸੇ ਮੁਸ਼ਕਿਲ 'ਚ ਫਸ ਜਾਂਦਾ, ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਤਾਂ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ, ਨਾ ਕਿ ਜਿਹਦੇ ਨਾਲ ਮਾੜਾ ਹੋਇਆ ਉਹਦੇ ਨਾਲ ਹੋਰ ਮਾੜਾ ਕਰੀਏ। ਤਾਂ ਇਸ ਚੀਜ਼ ਨੂੰ ਨਜ਼ਰ ਰੱਖਦੇ ਹੋਏ ਅਸੀਂ ਇਹ ਬੰਦੇ ਅਫਕੋਰਸ ਅਰੈਸਟ ਕਰਨੇ ਸੀ, ਅਸੀਂ ਪਰਚਾ ਦਰਜ ਕੀਤਾ ਸੀਗਾ। ਅਤੇ ਜਿਹੜੇ ਦਾਨੀ ਸੱਜਣ ਨੇ ਜੀ ਪੰਜਾਬ ਦੇ, ਉਹਨਾਂ ਨੇ ਸਾਹਮਣੇ ਆ ਕੇ ਇਹਨਾਂ ਦਾ ਜੋ ਮਾਲੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਹੈ। ਅਤੇ ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ ਜੀ ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾ ਪਹੁੰਚੇ। ਇਸ ਮੌਕੇ ਸਰਬੱਤ ਦਾ ਭਲਾ ਟਰੱਸਟ ਦੇ ਮੁਖੀ SP ਓਬਰਾਏ ਨੂੰ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਚੀਫ ਖਾਲਸਾ ਦੀਵਾਨ ਵੱਲੋਂ ਭਾਈ ਵੀਰ ਸਿੰਘ ਦੇ 150ਵੇਂ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਵ ਸਿੱਖ ਵਿਦਿਅਕ ਕਾਨਫਰੰਸ ਕਰਵਾਈ ਗਈ ਹੈ ਅਤੇ ਇਸ ਕਾਨਫਰੰਸ ਦੇ ਵਿੱਚ ਪਹੁੰਚੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਵਿਧਾਨ ਸਭਾ ਦਾ ਸਪੀਕਰ ਹੋਣ ਦੇ ਤੌਰ 'ਤੇ ਮੈਂ ਇੱਕ ਸਾਂਝਾ ਆਗੂ ਹਾਂ। ਗੋਲਡੀ ਬਰਾੜ ਬਾਰੇ ਜਦੋਂ ਸਵਾਲ ਪੁੱਛਿਆ ਗਿਆ ਤਾਂ ਕੁਲਤਾਰ ਸਿੰਘ ਸੰਧਵਾ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦੇ ਨਜ਼ਰ ਆਏ ਅਤੇ ਇਸ ਦੇ ਨਾਲ ਹੀ ਜਦੋਂ ਪੁੱਛਿਆ ਗਿਆ ਕਿ ਬਰਗਾੜੀ ਕਾਂਡ ਨੂੰ ਲੈ ਕੇ ਵੀ ਕੁਲਤਾਰ ਸਿੰਘ ਸੰਧਵਾ ਵੱਲੋਂ 1 ਮਹੀਨੇ ਦਾ ਸਮਾਂ ਮੰਗਿਆ ਗਿਆ ਸੀ, ਇਸ ਸਵਾਲ ਤੋਂ ਵੀ ਕੁਲਤਾਰ ਸਿੰਘ ਸੰਧਵਾ ਨੇ ਜਵਾਬ ਨਹੀਂ ਦਿੱਤਾ। ਠੀਕ ਹੈ, ਸਪੀਕਰ ਇੱਕ ਐਸਾ ਇੰਸਟੀਟਿਊਸ਼ਨ ਆ ਵਿਚ ਇਜ਼ ਨਾਟ ਸਪੋਜ਼ਡ ਟੂ ਸਪੀਕ। ਪਰ ਸਰ ਗੋਲਡੀ ਬਰਾੜ ਵਾਲੇ ਸੀਐਮ ਸਾਹਿਬ ਨੇ ਕਿਹਾ ਸੀ ਅਰੈਸਟ ਕਰ ਲਿਆ, ਜਦ ਗਿਆ ਕਿਸੇ ਪੱਤਰਕਾਰ ਨੂੰ ਇੰਟਰਵਿਊ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੀਫ ਖਾਲਸਾ ਦੀਵਾਨ ਵੱਲੋਂ ਭਾਈ ਵੀਰ ਸਿੰਘ ਦੇ 150ਵੇਂ ਜਨਮ ਦਿਨ ਨੂੰ ਸਮਰਪਿਤ ਜੋ 3 ਦਿਨਾਂ ਕਾਨਫਰੰਸ ਜਿਹੜੀ ਅੱਜ ਤੀਸਰਾ ਦਿਨ ਉਹ ਚੱਲ ਰਹੀ ਹੈ ਔਰ 60ਵੀਂ ਵਿਸ਼ੇਖ ਜਿਹੜੀ ਹੈ ਸਿੱਖ ਵਿਦਿਅਕ ਕਾਨਫਰੰਸ ਹੈ ਇਹ। ਸੋ ਇਹਦੇ ਵਿੱਚ ਮੈਨੂੰ ਵੀ ਅੱਜ ਸਨਮਾਨਿਤ ਕੀਤਾ ਗਿਆ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਅਸੀਂ ਰਲ ਕੇ ਹੋਰ ਵੀ ਜੋ ਕਰ ਸਕਾਂਗੇ ਐਜੂਕੇਸ਼ਨ ਲਈ। ਅੱਗੇ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਇਹਨਾਂ ਦੇ ਨਾਲ ਮਿਲ ਕੇ ਕਾਫੀ ਕੰਮ ਕੀਤੇ ਜਾ ਰਹੇ ਨੇ ਅਤੇ ਅੱਗੇ ਤੋਂ ਹੋਰ ਵੀ ਅਸੀਂ ਨੂੰ ਵੱਧ ਕੇ ਕੰਮ ਕਰਾਂਗੇ। ਅੱਜ ਸਾਡਾ ਚੀਫ ਖਾਲਸਾ ਦੀਵਾਨ ਦਾ 67ਵਾਂ ਵਿਸ਼ਵ ਆਪਣਾ ਸਾਡੀ ਸਿੱਖਿਆ ਦਾ ਜਿਹੜਾ ਅਸੀਂ ਕਾਨਫਰੰਸ ਕਰਦੇ ਹਾਂ ਉਹ 67ਵੇਂ ਹੋਣ ਜਾ ਰਹੀ ਹੈ। ਅਸੀਂ ਚੀਫ ਖਾਲਸਾ ਦੀਵਾਨ ਦੀ ਸ਼ੁਰੂਆਤ 1902 'ਚ ਹੋਈ ਸੀਗੀ ਔਰ ਜਿਹੜੇ ਸਾਡੇ ਆਪਣੀ ਕਮੇਟੀ ਆ ਐਜੂਕੇਸ਼ਨ ਕਮੇਟੀ ਇਹ ਅਸੀਂ ਫੋਰਮ ਕੀਤੀ ਸੀਗੀ 1908 ਵਿੱਚ। ਸੋ ਅੱਜ 67ਵਾਂ ਅਸੀਂ ਕਰ ਰਹੇ ਹਾਂ, 2-2 ਸਾਲ ਬਾਅਦ ਕਰਦੇ ਹਾਂ, ਵਿਚਕਾਰ ਗੈਪ ਵਿੱਚ ਆ ਜਾਂਦਾ ਔਰ 'ਚ ਅਸੀਂ ਡਿਸਕਸ ਕਰਦੇ ਹਾਂ ਕਿ ਜਿਹੜੇ ਮੁੱਦੇ ਸਾਡੇ ਕੌਮ ਨੂੰ ਹੈਗੇ ਨੇ ਜਾਂ ਜਿਹੜੇ ਪੜ੍ਹਾਈ ਦੇ ਮੁੱਦੇ ਨੇ ਜਾਂ ਜਿਹੜੇ ਸਪੋਰਟਸ ਦੇ ਨੇ ਡਰੱਗਸ ਦੇ ਨੇ ਜੋ ਵੀ ਸਾਡੀ ਸਮੱਸਿਆਵਾਂ ਟਾਈਮ ਦੇ ਟਾਈਮ ਹੁੰਦੀਆਂ ਅਤੇ ਕਿਉਂਕਿ ਸਾਰੇ ਸੱਜਣ ਇਕੱਠੇ ਹੋਏ ਹੁੰਦੇ ਨੇ ਉਹ ਇਕੱਠੇ ਹੋ ਕੇ ਡਿਸਕਸ ਕਰਕੇ ਅਤੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਸਾਡੀ 67ਵੀਂ ਹੋਣ ਜਾ ਰਹੀ ਹੈ। ਹਾਂ, ਇੱਕ ਅੱਜ ਭਾਈ ਵੀਰ ਸਿੰਘ ਦਾ 150ਵਾਂ ਜਨਮ ਦਿਨ ਹੈ ਔਰ ਅਸੀਂ ਜਿਹੜੀ ਕਾਨਫਰੰਸ ਹੈ ਅਸੀਂ ਉਹਨਾਂ ਦੇ ਜਨਮ ਦਿਨ ਨੂੰ ਡੈਡੀਕੇਟ ਕੀਤੀ ਹੈ। ਹਾਂਜੀ, ਹਾਂ ਫੰਕਸ਼ਨ 3 ਤਰੀਕ ਸ਼ੁਰੂ ਹੋਇਆ ਸੀਗਾ ਔਰ 3 ਤਰੀਕ ਨੂੰ ਸਾਡਾ ਨਗਰ ਕੀਰਤਨ ਸੀਗਾ, ਰਾਤ ਨੂੰ ਕੀਰਤਨ ਦਰਬਾਰ ਸੀਗਾ, ਕੱਲ੍ਹ ਸਾਡੇ ਸੈਮੀਨਾਰ ਸੀਗੇ, ਐਗਜੀਬਿਸ਼ਨ ਸੀਗੀਆਂ ਔਰ ਸ਼ਾਮ ਨੂੰ ਲਾਈਟ ਐਂਡ ਸਾਊਂਡ ਪ੍ਰੋਗਰਾਮ ਸੀਗਾ। ਅੱਜ ਸਾਡਾ ਫਾਈਨਲ ਡੇ ਹੈ, ਜਿਹੜੀਆਂ ਮਹਾਨ ਹਸਤੀਆਂ ਸੀ ਸਦੀਆਂ ਨੇ ਇੱਥੇ ਉਹਨੂੰ ਅਸੀਂ ਆਨਰ ਕਰਾਂਗੇ ਅੱਜ। ਮੈਂ ਲਿਸਟ ਦੇਖ ਕੇ ਦੱਸ ਦਿੰਦਾ ਤੁਹਾਨੂੰ, ਸਾਰੇ ਆ ਜਾਣਗੇ। SCBC ਅਧਿਆਪਕ ਯੂਨੀਅਨ ਵੱਲੋਂ ਅੱਜ ਪੰਜਾਬ ਸਰਕਾਰ ਖਿਲਾਫ਼ ਲੁਧਿਆਣਾ ਦੇ DC ਦਫ਼ਤਰ ਅੱਗੇ ਪ੍ਰਦਰਸ਼ਨ ਕੀਤਾ ਗਿਆ। ਉਸ ਦੌਰਾਨ ਵੱਡੀ ਸੰਖਿਆ ਵਿੱਚ ਪਹੁੰਚੇ SCBC ਅਧਿਆਪਕ ਯੂਨੀਅਨ ਦੇ ਮੈਂਬਰਾਂ ਨੇ ਜਿੱਥੇ ਪੰਜਾਬ ਸਰਕਾਰ ਖਿਲਾਫ਼ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਸਿੱਖਿਆ ਮੰਤਰੀ ਦਾ ਪੁਤਲਾ ਫੂਕਿਆ।
पत्रकारों ने गलबात दौरान SGBC अध्यापक यूनियन आगुआ ने कहा है कि पंजाब सरकार वालों लैक्चरार नू प्रिंसीपल प्रमोट किए गए सन और जिस विच सीनियर लैक्चरार नू अणदेखिया करदिया बाद वाले लैक्चरार नू प्रिंसीपल प्रमोट कर दिए गए हैं। उन्होंने कहा है कि सरकार तो मांग करते हैं कि बच्चों नू वजीफे दिते जाण अते अध्यापकां नू उन्हां दा बनदा हक दिता जावे। अज SGBC अध्यापक यूनियन पंजाब दे सद्दे दे उत्ते सिक्ख्या मंत्री ते सिक्ख्या सकत्तर दे पुतले फूके गए ने, जिस दे विच अज दा जिहड़ा रोस धरना हैगा उहदे विच लैक्चरार टू प्रिंसीपल प्रमोशनस कीतियां गईआं, जिस दे विच सीनियर लैक्चरार ने जिहड़े ऐसी उहनां नू अणगौलिया करके जिहड़े डायरैक्ट विच लैक्चरार आए ने उहनां नू मौका दित्ता गया। 1993-97 ਵਾਲਿਆਂ ਨੂੰ ਲੈਕਚਰਾਰਾਂ ਨੂੰ ਅਣਗੌਲਿਆ ਕੀਤਾ ਗਿਆ, 2001 ਅਤੇ 2006 ਵਾਲਿਆਂ ਨੂੰ ਮੌਕਾ ਦਿੱਤਾ ਗਿਆ, ਇਸ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਫਿਰ ਜਿਹੜਾ ਬੱਚਿਆਂ ਨੂੰ ਵਿਦਿਆਰਥੀਆਂ ਨੂੰ ਵਜ਼ੀਫਾ ਮਿਲਦਾ ਪ੍ਰੀ ਮੈਟ੍ਰਿਕ ਸਕੋਲਰਸ਼ਿਪ ਉਹਦੇ ਲਈ ਜਿਹੜੀ ਪ੍ਰਕਿਰਿਆ ਔਖੀ ਸੀਗੀ, ਪਰ ਉਸ ਤੋਂ ਬਾਅਦ RTA ਐਕਟ ਦਾ ਹਵਾਲਾ ਦੇ ਕੇ ਇਹਨਾਂ ਨੇ ਉਸ ਵਜ਼ੀਫੇ ਤੋਂ ਵਿਦਿਆਰਥੀਆਂ ਨੂੰ ਵਾਂਝਾ ਕੀਤਾ ਗਿਆ। ਸਰ ਜਿਵੇਂ ਤੁਸੀਂ ਕਹਿ ਰਹੇ ਪ੍ਰਮੋਸ਼ਨਾਂ ਨੂੰ ਲੈ ਕੇ ਕੀ ਲੱਗ ਰਿਹਾ ਇਸ ਤਰੀਕੇ ਨਾਲ ਕਿਉਂ ਕੀਤਾ ਗਿਆ? ਸੁਨਿਆਰਤਾ ਸੂਚੀਆਂ ਸੀ ਜਿਹੜੀਆਂ 2015 ਤੋਂ ਬਣੀਆਂ ਹੋਈਆਂ ਨੇ, ਕੈਚ ਅਪ ਰੂਲ ਲਗਾ ਕੇ ਬਣਾਈਆਂ ਹੋਈਆਂ ਨੇ, ਜੋ ਕਿ ਸਾਡੀ ਜਥੇਬੰਦੀ ਵੱਲੋਂ ਸਮੇਂ-ਸਮੇਂ ਦੇ ਉੱਤੇ ਹੱਕ ਪੱਤਰ ਦਿੱਤੇ ਗਏ, ਜਿਨ੍ਹਾਂ ਵਿੱਚ ਮੰਗ ਕੀਤੀ ਗਈ ਕਿ ਇਹ ਸੁਨਿਆਰਤਾ ਸੂਚੀਆਂ ਸੋਧ ਕੇ ਜਿਹੜੀਆਂ ਤਰੱਕੀਆਂ ਕੀਤੀਆਂ ਜਾਣ। ਮਾਣਯੋਗ ਨੈਸ਼ਨਲ SC ਕਮਿਸ਼ਨ ਵੱਲੋਂ ਵੀ ਲਿਖਤੀ ਰੂਪ ਦੇ ਵਿੱਚ ਆਰਡਰ ਕੀਤਾ ਗਿਆ ਸਰਕਾਰ ਨੂੰ ਕਿ ਇਹ ਜਿਹੜੀਆਂ ਸੁਨਿਆਰਤਾ ਸੂਚੀਆਂ ਸੋਧਣ ਉਪਰੰਤ ਹੀ ਤਰੱਕੀਆਂ ਕੀਤੀਆਂ ਜਾਣ, ਪਰ ਇਹਨਾਂ ਹੁਕਮਾਂ ਨੂੰ ਵੀ ਅਣਗੌਲਿਆ ਕਰਕੇ ਉਹਨਾਂ ਨੇ ਇਹ ਪ੍ਰਮੋਸ਼ਨਾਂ ਕੀਤੀਆਂ ਗਈਆਂ। ਅਸੀਂ ਇਹੀ ਮੰਗ ਕਰਦੇ ਹਾਂ ਕਿ ਸੁਨਿਆਰਤਾ ਸੂਚੀਆਂ ਸੋਧ ਕੇ ਦੁਬਾਰਾ ਤੇ ਇਹ ਜਿਹੜੀ ਹੈਗੀ ਆ ਤਰੱਕੀਆਂ ਕੀਤੀਆਂ ਜਾਣ ਅਤੇ ਹਰੇਕ ਐਸੀ ਸਮਾਜ ਦਾ ਜਿਹੜਾ ਲੈਕਚਰਾਰ ਹੈ, ਅਧਿਆਪਕ ਹੈ ਜਾਂ ਪ੍ਰਾਇਮਰੀ ਟੀਚਰ ਹੈ, ਉਹਨੂੰ ਬਣਦਾ ਜਿਹੜਾ ਹੈਗਾ ਹੱਕ ਮਿਲਣਾ ਚਾਹੀਦਾ ਹੈ। ਇਹ ਅੱਜ ਦਾ ਜਿਹੜੇ ਸੀਗੇ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਲੈਵਲ ਦੇ ਉੱਤੇ ਜਿਹੜੇ ਆਰਥੀ ਫੂਕ ਮੁਜ਼ਾਹਰੇ ਕੀਤੇ ਗਏ ਨੇ, ਪਰ ਜੇ ਸਰਕਾਰ ਸਾਡੀਆਂ ਮੰਗਾਂ ਨੂੰ ਅਣਗੌਲਿਆ ਕਰਦੀ ਆ ਤਾਂ ਅਗਲਾ ਐਕਸ਼ਨ ਵੀ ਤਕੜਾ ਕੀਤਾ ਜਾਏਗਾ। ਧੰਨਵਾਦ। ਜਰਮਨੀ ਦੀ ਵਿਦੇਸ਼ ਮੰਤਰੀ ਅਨਾਲੀਨਾ ਬੀਅਰਬੋਕ 2 ਦਿਨਾਂ ਦੌਰੇ 'ਤੇ ਭਾਰਤ ਪਹੁੰਚੀ। ਵਿਦੇਸ਼ ਮੰਤਰੀ ਅਨਾਲੀਨਾ ਬੀਅਰਬੋਕ ਨੇ ਦਿੱਲੀ ਵਿੱਚ ਗਾਂਧੀ ਸਿਮਰਤੀ ਵਿਖੇ ਮਹਾਤਮਾ ਗਾਂਧੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਵਿਦੇਸ਼ ਮੰਤਰੀ ਡਾਕਟਰ SJ ਸ਼ੰਕਰ ਨੇ ਦਿੱਲੀ ਵਿੱਚ ਜਰਮਨੀ ਦੀ ਵਿਦੇਸ਼ ਮੰਤਰੀ ਨਾਲ ਮੁਲਾਕਾਤ ਕੀਤੀ ਹੈ। ਇਸ ਦੇ ਨਾਲ ਹੀ ਵਿਦੇਸ਼ ਮੰਤਰੀ ਡਾਕਟਰ SJ ਸ਼ੰਕਰ ਨੇ ਟਵੀਟ ਕਰਕੇ ਉਹਨਾਂ ਦਾ ਸਵਾਗਤ ਕੀਤਾ। ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਟਵੀਟ ਕਰਕੇ ਲਿਖਿਆ ਕਿ ਭਾਰਤ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਵਿੱਤ ਵਿਭਾਗ ਨੇ ਸੂਬੇ ਦੇ ਖਜ਼ਾਨਾ ਦਫ਼ਤਰਾਂ ਸੰਬੰਧੀ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ 'ਤੇ ਸਖ਼ਤ ਕਾਰਵਾਈ ਕਰਦੇ ਹੋਏ ਇੱਕ ਸੀਨੀਅਰ ਸਹਾਇਕ ਨੂੰ ਮੁਅੱਤਲ ਕਰਨ ਤੋਂ ਇਲਾਵਾ ਕਈ ਹੋਰ ਅਧਿਕਾਰੀਆਂ ਕਰਮਚਾਰੀਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰਨ ਦੇ ਹੁਕਮ ਜਾਰੀ ਕੀਤੇ ਹਨ, ਜਦਕਿ 86 ਲੱਖ ਰੁਪਏ ਤੋਂ ਵੱਧ ਦੇ ਸ਼ੱਕੀ ਲੈਣ ਦੇਣ ਵਾਲੇ ਇਸ ਮਾਮਲੇ ਵਿੱਚ 3 ਅਧਿਕਾਰੀ ਕਰਮਚਾਰੀ ਪਹਿਲਾਂ ਹੀ ਮੁਅੱਤਲ ਹਨ ਅਤੇ ਉਹਨਾਂ ਇਸ ਮਾਮਲੇ ਵਿੱਚ ਕਾਨੂੰਨੀ ਕਾਰਵਾਈ ਸ਼ੁਰੂ ਕਰਨ ਦੇ ਹੁਕਮ ਵੀ ਦਿੱਤੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਤਹਿਤ ਰਾਜ ਦੇ ਖਜ਼ਾਨਾ ਦਫ਼ਤਰਾਂ ਵਿੱਚ ਭ੍ਰਿਸ਼ਟਾਚਾਰ ਸੰਬੰਧੀ ਮਿਲੀਆਂ ਵੱਖ-ਵੱਖ ਸ਼ਿਕਾਇਤਾਂ ਦੀ ਜਾਂਚ ਕਰਨ ਲਈ 2 ਜੂਨ 2022 ਨੂੰ ਵਿਭਾਗੀ ਜਾਂਚ ਕਮੇਟੀ ਦਾ ਗਠਨ ਕੀਤਾ ਗਿਆ ਸੀ। ਫਰੀਦਕੋਟ ਕੋਟਕਪੂਰਾ ਰੋਡ 'ਤੇ ਹਰਿੰਦਰਾ ਨਗਰ ਕੋਲ ਸੜਕ ਕਿਨਾਰੇ ਖੜ੍ਹੀ ਕਾਰ ਨੂੰ ਪਿੱਛੋਂ ਆਉਂਦੀ ਬੇਕਾਬੂ ਤੇਜ਼ ਰਫ਼ਤਾਰ ਕਾਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਅਗਲੀ ਕਾਰ ਪੂਰੀ ਤਰ੍ਹਾਂ ਅੰਦਰ ਧੱਸ ਗਈ, ਜਿਸ ਕਾਰਨ ਕਾਰ ਦੀ ਪਿਛਲੀ ਸੀਟ 'ਤੇ ਬੈਠੀ ਔਰਤ ਦੀ ਝਟਕੇ ਨਾਲ ਗਰਦਨ ਕੱਟੀ ਗਈ, ਜਦਕਿ ਕਾਰ ਵਿੱਚ ਬੈਠੇ ਲੋਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ। ਦੂਜੇ ਪਾਸੇ ਟੱਕਰ ਮਾਰਨ ਵਾਲੀ ਕਾਰ ਦੇ ਏਅਰ ਬੈਗ ਖੁੱਲ੍ਹਣ ਕਾਰਨ ਚਾਲਕ ਨੂੰ ਮਾਮੂਲੀ ਸੱਟਾਂ ਵੱਜੀਆਂ। ਸਥਾਨਕ ਲੋਕਾਂ ਨੇ ਤੁਰੰਤ ਜ਼ਖਮੀ ਸਵਾਰੀਆਂ ਨੂੰ ਕਾਰ ਤੋਂ ਬਾਹਰ ਕੱਢਿਆ ਅਤੇ ਐਂਬੂਲੈਂਸ ਜ਼ਰੀਏ ਹਸਪਤਾਲ ਭੇਜਣ ਦੀ ਕੋਸ਼ਿਸ਼ ਕੀਤੀ, ਪਰ ਤਦ ਤੱਕ ਬੁਰੀ ਤਰ੍ਹਾਂ ਜ਼ਖਮੀ ਔਰਤ ਦੀ ਮੌਤ ਹੋ ਗਈ। ਬਾਕੀ ਜ਼ਖਮੀ ਲੋਕਾਂ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਪਹੁੰਚਾਇਆ ਗਿਆ। ਦੱਸਣ ਮੁਤਾਬਕ ਇਹ ਹੈ ਵੀ ਇੱਕ ਗੱਡੀ ਸਾਈਡ 'ਤੇ ਖੜ੍ਹੀ ਸੀ, ਦੂਸਰੀ ਗੱਡੀ ਜਿਹੜੀ ਆ ਕੇ ਉਹ ਹਿੱਟ ਹੋਈ ਹੈ ਇਹਦੇ ਨਾਲ, ਅਤੇ ਜਿਹਦੇ ਵਿੱਚ ਇੱਕ ਲੇਡੀ ਦੀ ਡੈਥ ਹੋ ਚੁੱਕੀ ਆ। ਅਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਆ ਵੀ ਮੈਂ SHO ਨੂੰ 4 ਫੋਨ ਕੀਤੇ, SHO ਨੇ ਫੋਨ ਨਹੀਂ ਚੱਕਿਆ, ਫਿਰ ਮੇਰੀ DSP ਨਾਲ ਗੱਲ ਹੋਈ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਇੱਥੇ ਆਇਆ, ਐਂਬੂਲੈਂਸ ਅੱਧੇ ਘੰਟੇ ਬਾਅਦ 108 'ਤੇ ਕਾਲ ਕੀਤੀ, ਅੱਧੇ ਘੰਟੇ ਬਾਅਦ ਜਿਹੜੀ ਐਂਬੂਲੈਂਸ ਆ ਉਹ ਗੋਲੇ ਵਾਲੇ ਤੋਂ ਫਰੀਦਕੋਟ ਆ ਰਹੀ ਆ। ਵੀ ਇਹ ਆ ਵੀ ਸਿਟੀ ਦੇ ਵਿੱਚ ਮਾਹੌਲ ਕਿੱਦਾਂ ਦੇ ਹੈਗੇ ਆ,
ਵੀ ਜਿਹੜੀ ਸਰਵਿਸ ਆ ਸਾਨੂੰ ਉਹ ਗੋਲੇ ਵਾਲੇ ਤੋਂ ਮਿਲੂਗੀ ਵੀ ਇਹੋ ਜਿਹੇ ਪ੍ਰਸ਼ਾਸਨ ਦੇ ਹਾਲ ਆ ਇੱਕ ਲੇਡੀ ਆ ਜਿਹੜੀ ਉਹ ਗੱਡੀ ਦੇ ਵਿੱਚ ਤੜਫਦੀ ਮਰ ਗਈ ਪਤਾ ਲੱਗਿਆ ਫੈਮਿਲੀ ਕਿੱਥੋਂ ਦੀ ਇਹ ਪਤਾ ਲੱਗਿਆ ਵੀ ਕੋਟਕਪੁਰੇ ਤੋਂ ਫੈਮਿਲੀ ਹੈਗੀ ਆ ਇੱਧਰ ਕੋਈ ਆਈ ਸੀ ਆਪਦੀ ਸ਼ੋਪਿੰਗ ਵਗੈਰਾ ਕਰਨ ਤੋ ਇੱਕ ਸਾਈਡ ਤੇ ਗੱਡੀ ਖੜੀ ਆ ਮਗਰੋਂ ਦੂਸਰੀ ਗੱਡੀ ਨੇ ਹਿੱਟ ਕੀਤਾ ਇਹਨੂੰ ਤੇ ਜਿਹਦੇ ਵਿੱਚ ਇੱਕ ਲੇਡੀ ਦੀ ਡੈਥ ਹੋ ਗਈ ਚਾਰ ਜਣੇ ਸੀ ਟੋਟਲ ਉਸ ਗੱਡੀ ਦੂਸਰੀ ਗੱਡੀ 'ਚ ਕੌਣ ਕੌਣ ਸੀਗੇ ਜਿਹੜੇ ਨੇ ਦੂਸਰੀ ਗੱਡੀ 'ਚ ਇੱਕ ਲੜਕਾ ਸੀਗਾ ਉਹਦੇ ਵੀ ਥੋੜੀ ਮੱਥੇ ਦੇ ਉੱਪਰ ਸੱਟ ਸੀ ਉਹਨੂੰ ਵੀ ਹਸਪੀਟਲ ਲੈ ਕੇ ਗਏ ਆ ਤੇ ਜਿਹੜੀ ਦੂਸਰੀ ਗੱਡੀ ਆ ਜਿਹਦੇ ਵਿੱਚ ਡੈਥ ਹੋਈ ਉਹਦੇ 'ਚ ਚਾਰ ਜਣੇ ਸੀ ਟੋਟਲ ਐਂਬੂਲੈਂਸ ਜਿਹੜਾ ਹੈਗਾ ਇੱਥੇ ਜਦੋਂ PCR ਪਹੁੰਚੀ ਆ PCR ਨੇ 10:03 ਤੇ ਇਹਨਾਂ ਨੂੰ ਕਾਲ ਚਲੀ ਗਈ ਸੀ ਔਰ 10:30 ਐਂਬੂਲੈਂਸ ਇੱਥੇ ਆਈ ਹੈ ਜਦੋਂ ਤੱਕ ਉਹ ਲੇਡੀ ਡੈੱਡ ਹੋ ਚੁੱਕੇ ਸੀ ਜਿਹੜਾ ਹੈਗਾ ਉਹਨਾਂ ਦਾ ਗਰਦਨ ਉਹਨਾਂ ਦੀ ਕੱਟੀ ਗਈ ਸੀਗੀ ਵੈਸੇ ਵੀ ਉਹਨਾਂ ਨੂੰ ਚੱਕਣ ਦੇ ਵਿੱਚ ਸਾਨੂੰ ਵੀ ਮੁਸ਼ਕਲ ਆਉਂਦੀ ਸੀ ਔਰ ਅਸੀਂ ਫਿਰ ਪ੍ਰਾਈਵੇਟ ਐਂਬੂਲੈਂਸ ਨੂੰ ਕਾਲ ਕਰਕੇ ਜਿਹੜੀ ਆ ਪ੍ਰਾਈਵੇਟ ਐਂਬੂਲੈਂਸ ਮੰਗਾਈ ਹੈ ਤੇ ਉਹਦੇ ਵਿੱਚ ਲੇਡੀ ਨੂੰ ਭੇਜਿਆ ਸੀ ਇਹ ਸਨ ਅੱਜ ਦੀਆਂ ਤਾਜ਼ਾ ਖਬਰਾਂ ਕੱਲ੍ਹ ਨੂੰ ਫਿਰ ਤੋਂ ਹਾਜ਼ਰ ਹੋਵਾਂਗੇ ਇਸੇ ਸਮੇਂ ਕੱਲ੍ਹ ਦੀਆਂ ਤਾਜ਼ਾ ਖਬਰਾਂ ਦੇ ਨਾਲ ਤੇ ਹੁਣ ਲਈ ਤੋਂ ਸਾਨੂੰ ਇਜਾਜ਼ਤ ਬਣੀ ਰਹੋ ਅਜੀਤ ਵੈਬ ਟੀਵੀ ਦੇ ਨਾਲ